वाहिगुरु जी का खालसा, वाहिगुरु जी की फतेह। ते नवा साल चढ़ गया जी, होप करदा नवा साल सारिआं लई ढेर सारिआं खुशियां ते हैप्पीनैस लै के आएगा। ते नवा साल सब लई सुख शांत तरक्की लै के आए, मैं कामना करना। मेरे लोग जिन्ने जने वेखदे ने, मैं चाहुंदा कि सारे खुश तंदुरुस्त रहन। ते लो जी, अज तुसी बैकग्राउंड म्यूजिक तो ला लिया होना हिसाब कि नवे साल की शुरुआत है। ते हर एक बंदा सोचता ही, मतलब हर एक बंदा मतलब सब नाल उच्ची सुची जगह पर जाता, वो चाहे मंदिर हो गुरद्वारा साहब ते मस्जिद होए, कितने भी ला लो, जो भी धर्म मानते हैं वो अपने धर्म के अकॉर्डिंग जानते हैं कि नवे साल की शुरुआत सब ना पहले गुरुद्वारा साहब तो होए। तो लो जी, असी आए हैं रामपुर, रामपुर के नेड़े पैंदा बिलासपुर, बिलासपुर के मतलब एक कस्बा पैंदा नवाबगंज। तो इत्थे ना गुरद्वारा साहब है बाबा दीप सिंह जी के नाम से, बहुत ही ज़्यादा प्रचलित, बहुत ही श्रद्धा लोगों की गुरद्वारा साहब च। जिते आप जा रहे हैं तो तुहानू दिखावांगे ते रस्ता, तो मतलब डायरेक्शन शेयर करांगे, ईजली तुसी जा सको। तो आप इतों गए हैं पहलों बिलासपुर, बिलासपुरों नवाबगंज वाले रोड से जाके पछियापुर पैंदा, पछियापुर च गुरद्वारा साहब है बाबा दीप सिंह जी का नाँ तो, बाबा दीप सिंह जी के नाम तो गुरद्वारा साहब है। तो आ ट्रैक जान दिया है गुरद्वारा साहब का, तो अही जाते जाते हो गए हाँ लेट, तो शाम का टाइम है, तो भी वेखना तुसी गड्डियां दी किन्नी भीड़ है। तो हर इतवार बहुत संगत आती इत्थे, कई हज़ारां लखां दी तादाद च इत्थे गुरद्वारा साहब च शरधालू आते ने, बड़ी आस्था है सारिया की गुरद्वारा साहब च। तो आप इस टाइम शाम के 5 बजे ने, तो भी तुसी भीड़ तो हिसाब ला ही सकते हो कि शाम के 5 बजे भी इन्नी पब्लिक, इन्ने श्रद्धालु मतलब आते ने, आ वेख सकते हो रस्ते तो। जिमें सवेर के टाइम आपको गड्डियां की लाइन शुरू हो गई है, तो सवेर के टाइम 1 तो 1.5 किलोमीटर पिछे ही, 2 किलोमीटर पिछे ही गड्डी पार्क करनी पैंदी है, गड्डी मतलब अगे नहीं आ पाती, इन्ना ज़्यादा मतलब ट्रैफिक हो जाता है कि पूरे रस्ते की दोनों साइड ही गड्डियां खलोतियां होंदियां ने। ते इतिहास इहदा इह है कि नवाबगंज टांडा साहब, ते इत्थे 6वें पातशाह गुरु हरगोबिंद साहब जी आए हैं, ते उन्हां दे नाल कुछ सिंह आए हैं, ते उन्हां चों इक सिंह अकाल चलाना कर गए हैं, इत्थे उन्हां दा संस्कार होया ही कहिंदे ने। ते नानकपुरी टांडा गुरद्वारा साहब के जेडे बाबा जी हैं, बाबा फौजा सिंह जी ब्रह्म ज्ञानी, उन्होंने ये चीज़ प्रगट हुई ही, तो उन्होंने फिर इत्थे जिन्हां दी आ पैली ही उन्होंने आके बोलिया कि इत्थे गुरद्वारा साहब बनवाओ, इत्थे निर्माण कराओ। तो पैली आलियां भी एक मतलब उदों ही मन गए कि बई मतलब निर्माण कराने लई, तो उहदे तों बाद गुरद्वारा साहब बनिया। तो बाकी तुसी आ हुण वेख ही सकदे हो किन्नी लंबी लाइन ट्रैफिक दी पिछों हुंदी है, ते आ ही हुण पार्किंग च लाण लगे आ गड्डी, थोड़ी जी मतलब जगह बन गई है मतलब गड्डी पार्क होण दी, नहीं तो पहलों तो बहुत ज़्यादा रश, तुसी वेख सकदे हो जिहड़ियां गड्डियां सवेर दियां आईयां ने किन्नियां लंबियां खलोतियां ने। तो गड्डी खिलार के ते आपां हुण तुहानूं दर्शन करावांगे अगे, कि इस टाइम शाम दे 5:30 दा टाइम हो गया ही, ते तां वी तुसीं वेख सकदे हो लोकां दी आस्था किन्नी ज़्यादा है, ते सारे इन्नी आस्था नाल ते इन्ने मतलब शरधा लोकां दी कि जिहड़ा वी इत्थे अरदास करदा है सच्चे मन नाल बाबा जी ओदी अरदास हमेशा सुनते ने, लोगों का कहना यह वे कि तुसी लोगों की श्रद्धा ते लोगों का मतलब आने तो ही तुसी हिसाब ला सकते हो कि किन्ने श्रद्धालु ने इत्थे, किन्नी सच्ची आस्था लोगों की,
ਤੇ ਅਸੀਂ ਗੱਡੀ ਪਾਰਕ ਕਰਤੀ ਹੈ ਤੇ ਸਾਡੇ ਕੋਲ ਰੁਮਾਲ ਨਹੀਂ ਹੈਗਾ ਅਸੀਂ ਕਿਹਾ ਚਲੋ ਆਪਣੇ ਕੈਪ ਹੁੱਡ ਕਿਉਂ ਪਾਉਣੇ ਨੇ ਸਿਰ 'ਤੇ ਅਤੇ ਆਪਾਂ ਰੁਮਾਲ ਲੈਣ ਭੇਜਿਆ ਸੀ ਮੈਂ ਵਿਸ਼ਾਲ ਨੂੰ ਅਤੇ ਵਿਸ਼ਾਲ ਗਿਆ ਸੀ ਆਪਣਾ ਰੁਮਾਲ ਲੈਣ ਅਤੇ ਉਹਦੇ ਤੋਂ ਬਾਅਦ ਆਪਾਂ ਤੁਹਾਨੂੰ ਅਗਾਂਹ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਅਤੇ ਲਓ ਜੀ ਅਸੀਂ ਰੈਡੀ ਹੋ ਕੇ ਤੁਰ ਪਏ ਹਾਂ ਗੁਰਦੁਆਰਾ ਸਾਹਿਬ ਨੂੰ ਮਿਲੇ ਭਾਈ ਜੀਤ ਅਤੇ ਵੇਖ ਹੀ ਸਕਦੇ ਹੋ ਤੁਸੀਂ ਖੇਤ ਹਨੇ ਮਤਲਬ ਅਤੇ ਖੇਤ ਦੇ ਵਿੱਚ ਹੀ ਨਿਰਮਾਣ ਜਿੱਥੇ ਉਹਨਾਂ ਨੇ ਕਿਹਾ ਅਤੇ ਉਹਨਾਂ ਨੇ ਉਸੇ ਜਗ੍ਹਾ 'ਤੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਹੋਇਆ ਹੈ ਅਤੇ ਮੈਂ ਕਹਿੰਦਾ ਉਹ ਵੀ ਬਹੁਤ ਚੰਗੇ ਬੰਦੇ ਨੇ ਜਿਨ੍ਹਾਂ ਦੀ ਖੇਤ ਹਨ ਅਤੇ ਉਹਨਾਂ ਨੇ ਇੱਕਦਮ ਗੁਰਦੁਆਰਾ ਸਾਹਿਬ ਲਈ ਹਾਮੀ ਭਰੀ ਅਤੇ ਮਤਲਬ ਇੰਨੀ ਵੱਡੀ ਸੇਵਾ ਖੱਟੀ ਉਹਨਾਂ ਨੇ ਬਾਬਾ ਜੀ ਦੀ ਕਿਰਪਾ ਬਣੀ ਰਹੇ ਚਲੋ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਸਾਨੂੰ ਪ੍ਰੋਪਰ ਗੱਲ ਕਰਨੀ ਵੀ ਨਹੀਂ ਹੁੰਦੀ ਕੀ ਵਰਡ ਗਲਤ ਨਾ ਨਿਕਲ ਜੇ ਕੁਛ ਮੂੰਹ 'ਚੋਂ ਅਤੇ ਲਓ ਜੀ ਜੋੜਾ ਘਰ ਆ ਗਿਆ ਅਤੇ ਇੱਥੇ ਸ਼ੂਜ਼ ਲਾਉਣ ਲੱਗੇ ਹਾਂ ਆਪਾਂ ਅਤੇ ਇਤਿਹਾਸ ਮੈਂ ਤੁਹਾਨੂੰ ਫਿਰ ਇੱਕ ਵਾਰੀ ਦੁਹਰਾ ਦਿੰਦਾ ਕਿ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਾਹਿਬ ਜੀ ਆਏ ਹਨ ਇੱਥੇ ਅਤੇ ਨਾਲ ਉਹਨਾਂ ਦੇ ਕੁਛ ਸਿੰਘ ਹਨ ਨਵਾਬਗੰਜ ਸਾਹਿਬ ਅਤੇ ਉਹਨਾਂ 'ਚੋਂ ਇੱਕ ਸਿੰਘ ਅਕਾਲ ਚਲਾਣਾ ਕਰ ਗਏ ਹਨ ਅਤੇ ਉਹਨਾਂ ਦਾ ਅੰਤਿਮ ਸੰਸਕਾਰ ਇਸ ਜਗ੍ਹਾ 'ਤੇ ਹੋਇਆ ਸੀ ਅਤੇ ਨਵਾਬਗੰਜ ਗੁਰਦੁਆਰਾ ਸਾਹਿਬ ਜਿੱਥੇ ਨਵਾਬਗੰਜ ਟਾਂਡਾ ਉੱਥੋਂ ਦੇ ਬ੍ਰਹਮ ਗਿਆਨੀ ਹਨ ਬਾਬਾ ਫੌਜਾ ਸਿੰਘ ਜੀ ਜਿਨ੍ਹਾਂ ਨੂੰ ਇਹ ਚੀਜ਼ ਪ੍ਰਗਟ ਹੋਈ ਸੀ ਅਤੇ ਉਹਨਾਂ ਨੇ ਆ ਕੇ ਇਹ ਜਿਨ੍ਹਾਂ ਦੀ ਜ਼ਮੀਨ ਸੀ ਉਹਨਾਂ ਨੂੰ ਇਹ ਚੀਜ਼ ਬੋਲੀ ਸੀ ਅਤੇ ਉਹਨਾਂ ਵੀ ਇੱਕਦਮ ਉਹ ਚੀਜ਼ ਨੂੰ ਮੰਨਿਆ ਐਗਰੀ ਹੋਏ ਅਤੇ ਮਤਲਬ ਬਾਬਾ ਦੀਪ ਸਿੰਘ ਜੀ ਦੇ ਨਾਂ ਤੋਂ ਜਿਹੜਾ ਗੁਰਦੁਆਰਾ ਇਹਦਾ ਨਿਰਮਾਣ ਕਰਵਾਇਆ ਬਾਬਾ ਜੀ ਦੀ ਕਿਰਪਾ ਨਾਲ ਅਤੇ ਇਹੀ ਸ਼ੂਜ਼ ਲਾਏ ਹਨ ਅਤੇ ਹੱਥ ਸੁੱਚੇ ਕਰ ਲਏ ਕਿ ਐਡੀ ਵੱਡੀ ਅੱਛੀ ਸੁੱਚੀ ਜਗ੍ਹਾ 'ਤੇ ਜਾਣਾ ਆਪਾਂ ਅਤੇ ਲਓ ਜੀ ਉਹ ਪਹਿਲਾਂ ਮੈਂ ਵੀਡੀਓ ਸ਼ੁਰੂ ਤੋਂ ਬਣਾਉਣੀ ਥੋੜ੍ਹਾ ਜਿਹਾ ਮੇਰੇ ਕੋਲ ਮਿਸ ਹੋ ਗਿਆ ਸੀ ਅਤੇ ਆ ਲਓ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ ਅਤੇ ਇੱਥੇ ਆ ਕੇ ਉੱਦਾਂ ਹੀ ਇੱਕ ਨਾ ਬੜੀ ਪੋਜ਼ਿਟਿਵ ਵਾਈਬ ਹੁੰਦੀ ਹੈ ਅਤੇ ਲੋਕਾਂ ਦੀ ਸ਼ਰਧਾ ਵੇਖ ਕੇ ਇੱਕ ਅੰਦਰੋਂ ਆਪਣਾ ਵੀ ਮੋਰਾਲ ਹਾਈ ਹੁੰਦਾ ਕਿ ਬਹੁਤ ਹੀ ਜ਼ਿਆਦਾ ਸ਼ਰਧਾ ਬਹੁਤ ਹੀ ਜ਼ਿਆਦਾ ਰਾਸ਼ ਹੈ ਅਤੇ ਸੇਵਾ ਲੋਕਾਂ ਦੀ ਇੰਨੀ ਜ਼ਿਆਦਾ ਮਤਲਬ ਸ਼ਰਧਾ ਹੈ ਸੇਵਾ 'ਚ ਇੰਨੀ ਜ਼ਿਆਦਾ ਸ਼ਰਧਾ ਬਹੁਤ ਹੀ ਜ਼ਿਆਦਾ ਕੀ ਦੱਸੇ ਬੰਦਾ ਲੰਗਰ ਅਟੂਟ ਚੱਲਦਾ ਚਾਹ ਦਾ ਲੰਗਰ ਅੱਡ ਅਤੇ ਬਾਕੀ ਪ੍ਰਸ਼ਾਦਾ ਪਾਣੀ ਅੱਡ ਅਤੇ ਇਸ ਟਾਈਮ ਸ਼ਾਮ ਦੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ 5:30 ਇਸ ਟਾਈਮ ਮੈਨੂੰ ਲੱਗਦਾ 6 ਹੀ ਵੱਜ ਗਏ ਹਨ ਜਿੰਨੀ ਦੇਰ ਨੂੰ ਅਸੀਂ ਸਾਰਾ ਅੰਦਰ ਆਏ ਹਾਂ ਅਤੇ ਆ ਕਰੋ ਦਰਸ਼ਨ ਤੁਸੀਂ ਥੋੜ੍ਹਾ ਜਿਹਾ ਨਾ ਕੈਮਰਾ ਜਿਵੇਂ ਅਸੀਂ ਔਨ ਕਰਕੇ ਜਾਂਦੇ ਹਾਂ ਨਾ ਕਿਤੇ ਅਤੇ ਉਹ ਨਾ ਥੋੜ੍ਹਾ ਜਿਹਾ ਇੱਕ ਲੋਕਾਂ ਦਾ ਨਾ ਮਤਲਬ ਵੇਖਣ ਦਾ ਢੰਗ ਜਿਹਾ ਹੋਰ ਹੋ ਜਾਂਦਾ ਇੱਕਦਮ ਨਾ ਕਿ ਬਈ ਕੈਪਚਰ ਕਰਦੇ ਨੇ ਕਿੱਦਾਂ ਵਲੋਗਰ ਨੇ ਨਿਊਜ਼ ਵਾਲੇ ਨੇ ਕੀ ਨੇ ਅਤੇ ਲਓ ਜੀ ਆ ਦਰਸ਼ਨ ਕਰੋ ਬਾਬਾ ਦੀਪ ਸਿੰਘ ਜੀ ਬਾਬਾ ਦੀਪ ਸਿੰਘ ਜੀ ਕਰਨ ਬਾਬਾ ਸਾਰਿਆਂ 'ਤੇ ਨਵਾਂ ਸਾਲ ਸਾਰਿਆਂ ਲਈ ਤਰੱਕੀ ਖੁਸ਼ੀਆਂ ਭਰਿਆ ਏ ਅਤੇ ਚੜਾਵਾ ਦੱਸਦੇ ਨੇ ਇੱਥੋਂ ਦਾ ਇੰਨਾ ਜ਼ਿਆਦਾ ਕਿਰਪਾ ਇੰਨੀ ਜ਼ਿਆਦਾ ਸ਼ਰਧਾ ਕਿ ਥੋੜ੍ਹੇ ਦਿਨ ਪਹਿਲਾਂ ਮਤਲਬ ਕਮੇਟੀ ਨੇ ਕਹੇ ਅਤੇ ਇਹਦੇ 'ਚੋਂ 1 ਕਰੋੜ ਰੁਪਈਆ ਗਰੀਬਾਂ 'ਚ ਵੰਡਿਆ ਗਿਆ ਸੀ ਇੰਨੀ ਜ਼ਿਆਦਾ ਸ਼ਰਧਾ ਇੰਨਾ ਜ਼ਿਆਦਾ ਮਤਲਬ ਲੋਕਾਂ ਦਾ ਪਿਆਰ ਏ ਚੜਾਵਾ ਏ ਅਤੇ ਆ ਬਾਬਾ ਦੀਪ ਸਿੰਘ ਜੀ ਦੀ ਫੋਟੋ ਏ ਇੰਨੀ ਸ਼ਰਧਾ ਇੰਨੇ ਲੋਕ ਆਉਂਦੇ ਨੇ ਕਿ 1 ਕਰੋੜ ਰੁਪਈਆ ਗਰੀਬਾਂ 'ਚ ਵੰਡਿਆ ਗਿਆ ਏ ਅਤੇ ਬਾਕੀ ਆਪਾਂ ਨੂੰ ਪ੍ਰੋਪਰ ਹਰ ਇੱਕ ਚੀਜ਼ ਦਾ ਇਤਿਹਾਸ ਨਹੀਂ ਪਤਾ ਇਸ ਕਰਕੇ ਮੈਂ ਕੁਛ ਦੱਸਿਆ ਨਹੀਂ ਜਾ ਬਾਕੀ ਜਿੰਨਾ ਮੈਨੂੰ ਪੱਕਾ ਕਨਫਰਮ ਪਤਾ ਸੀ ਉਹ ਮੈਂ ਇਹਦਾ ਇਤਿਹਾਸ ਗੁਰਦੁਆਰਾ ਸਾਹਿਬ ਜੀ ਦਾ ਤੁਹਾਡੇ ਨਾਲ ਸ਼ੇਅਰ ਕੀਤਾ ਹੋਪ ਤੁਹਾਨੂੰ ਪਸੰਦ ਆਏਗਾ ਅਤੇ ਤੁਸੀਂ ਇੱਥੇ ਆਓ ਬਹੁਤ ਜ਼ਿਆਦਾ ਸ਼ਰਧਾ ਬਹੁਤ ਹੀ
ਗੁਰਦੁਆਰਾ ਸਾਹਿਬ ਤਾਂ ਵੇਖੋ ਹੈ ਹੀ ਬਹੁਤ ਉੱਚੀ ਸੁੱਚੀ ਚੀਜ਼ ਹੁੰਦੀ ਹੈ। ਅਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੇ ਅਤੇ ਸਿਆਣੇ ਕਹਿੰਦੇ ਨੇ ਕਿ ਬਈ ਅਸੀਂ ਕਿਸੇ ਵੱਡੇ ਬੰਦੇ ਕੋਲ ਜਾਂਦੇ ਹਾਂ ਅਤੇ ਕੋਈ ਵੱਡਾ ਬੰਦਾ ਹੁੰਦਾ ਅਤੇ ਆਪਾਂ ਉਹਦੇ ਕੋਲ ਟਾਈਮ ਕੱਢ ਕੇ ਨਾ ਅਤੇ ਉਹਦੇ ਕੋਲ ਬਹਿੰਦੇ ਹਾਂ। ਅਤੇ ਮੈਂ ਤਾਂ ਇਹ ਗੱਲ ਕਹਿੰਦਾ, ਚਲੋ ਮੈਂ ਸਾਡੇ ਨਾਲ ਬਹੁਤ ਛੋਟਾ ਹਾਂ ਸਾਰਿਆਂ ਨਾਲੋਂ, ਕਿ ਜਦੋਂ ਵੀ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਹਾਂ ਅਤੇ ਪਲੀਜ਼ ਮੱਥਾ ਟੇਕਣ ਤੋਂ ਬਾਅਦ ਘੱਟੋ ਘੱਟ 10 ਮਿੰਟ ਤਾਂ ਬਹਿਣਾ ਚਾਹੀਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਕੋਲ। ਅਤੇ ਆ ਗਏ ਹਾਂ ਜੀ ਅਸੀਂ ਲੰਗਰ ਹੋਲ ਵੱਲ, ਤੁਸੀਂ ਲੰਗਰ ਹੋਲ ਤੋਂ ਹੀ ਹਿਸਾਬ ਲਾ ਸਕਦੇ ਹੋ। ਅਤੇ ਇਹ ਗੁਰਦੁਆਰਾ ਸਾਹਿਬ ਹਜੇ ਮੈਨੂੰ ਜਾਪਦਾ 3 ਕੁ ਸਾਲ ਪਹਿਲੋਂ ਇਹਨਾਂ ਦਾ ਨਿਰਮਾਣ ਕੀਤਾ ਗਿਆ, ਗੁਰਦੁਆਰਾ ਸਾਹਿਬ ਬਣਿਆ ਬਾਬਾ ਜੀ ਦੀ ਕਿਰਪਾ ਨਾਲ। ਅਤੇ ਅਟੂਟ ਲੰਗਰ ਚੱਲਦਾ ਜੀ ਨਿਸ਼ਾਨ ਸਾਹਿਬ ਮੱਥਾ ਟੇਕਿਆ ਸੀ ਇੱਥੇ। ਅਤੇ ਬਾਕੀ ਅਸੀਂ ਹੋ ਗਏ ਹਾਂ, ਲੇਟ ਹੀ ਗਏ ਹਾਂ ਆਪਣਾ, ਜਿਵੇਂ ਤੁਸੀਂ ਲਾਈਵ 'ਚ ਵੇਖਿਆ ਹੋਣਾ, ਅਤੇ ਅਸੀਂ ਪਹਿਲਾਂ ਰੁਦਰਪੁਰ ਗਏ ਹਾਂ ਅਤੇ ਪਲੋਟ 'ਚ ਆਪਣੇ, ਅਤੇ ਉੱਥੋਂ ਅਸੀਂ ਕੁਛ ਸਨੈਕਸ ਵਗੈਰਾ ਖਾਏ ਹਾਂ ਅਤੇ ਲੰਗਰ ਛਕਣ ਦੀ ਮਤਲਬ ਹੈ ਨਹੀਂ, ਮਗਰ ਇਹ ਵੀ ਕਿ ਲੰਗਰ ਛਕਣਾ ਚਾਹੀਦਾ ਕਿਤੇ ਵੀ ਜਾਓ। ਮਗਰ ਅਸੀਂ ਤਾਂ ਚਾਹ ਲੈ ਕੇ ਚਾਹ ਦਾ ਲੰਗਰ ਛਕਿਆ ਅਤੇ ਫਿਰ ਅਸੀਂ ਉੱਥੋਂ ਚੱਲ ਪਏ ਹਾਂ। ਮਗਰ ਇਹ ਵੀ ਮੇਨ ਮੈਨੂੰ ਇੰਨਾ ਜ਼ਿਆਦਾ ਵਧੀਆ ਲੱਗਾ ਇੱਥੇ ਆ ਕੇ, ਬਹੁਤ ਹੀ ਜ਼ਿਆਦਾ ਵਧੀਆ। ਤੁਸੀਂ ਵੀ ਮੈਂ ਕਹਿੰਦਾ ਇੱਕ ਵਾਰੀ ਦਰਸ਼ਨ ਜ਼ਰੂਰ ਕਰੋ। ਇਹ ਮਤਲਬ ਮੇਨ ਮੈਂ ਲੋਕੇਸ਼ਨਾਂ ਦੱਸ ਦਿੰਦਾ, ਇਹ ਬਾਜਪੁਰ ਅਤੇ ਇਹ ਗਦਰਪੁਰ, ਮੇਨ ਜਿਹੜੀਆਂ ਜਗ੍ਹਾ ਮੈਂ ਦੱਸ ਦਿੰਦਾ, ਬਾਜਪੁਰ, ਬਿਲਾਸਪੁਰ, ਇਹ ਮੇਨ ਜਗ੍ਹਾ ਵਾਂ ਨੇ ਜਿਨ੍ਹਾਂ ਤੋਂ ਤੁਸੀਂ ਇਹ ਚੀਜ਼ ਕਨਫਰਮ ਕਰ ਸਕਦੇ ਹੋ। ਜਿਵੇਂ ਤੁਸੀਂ ਕਿਤੋਂ ਬਾਹਰੋਂ ਆਉਂਦੇ ਹੋ, ਤੁਸੀਂ ਇੱਦਾਂ ਪਤਾ ਕਰ ਸਕਦੇ ਹੋ ਕਿ ਬਾਜਪੁਰ ਜਾਣਾ ਜਾਂ ਬਿਲਾਸਪੁਰ ਜਾਣਾ। ਬਿਲਾਸਪੁਰ ਤੋਂ ਤੁਸੀਂ ਨਵਾਬਗੰਜ ਵਾਲੇ ਰੋਡ 'ਤੇ ਜਾਣਾ ਅਤੇ ਪਸ਼ੀਆਪੁਰ ਪੈਂਦਾ, ਅਤੇ ਬਾਕੀ ਬਾਜਪੁਰ ਹੁੰਦੀਆਂ ਹੀ ਤੁਹਾਨੂੰ ਪਤਾ ਲੱਗ ਜਾਣਾ ਗੁਰਦੁਆਰਾ ਸਾਹਿਬ ਦਾ, ਕਿਤੋਂ ਪੁੱਛ ਲਓ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ। ਹਰ ਇੱਕ ਬੰਦੇ ਨੂੰ ਗੁਰਦੁਆਰਾ ਸਾਹਿਬ ਬਾਰੇ ਪਤਾ, ਬਹੁਤ ਸ਼ਰਧਾ ਲੋਕਾਂ ਦੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ। ਅਤੇ ਅਸੀਂ ਇੱਥੋਂ ਚਾਹ ਦਾ ਲੰਗਰ ਛਕਿਆ ਅਤੇ ਫਿਰ ਮੈਂ ਹਾਂ ਨਾਲ ਮੇਰੇ ਬਲਜੀਤ ਸੀ ਅਤੇ ਵਿਸ਼ਾਲ, ਅਤੇ ਵਿਸ਼ਾਲ ਨੂੰ ਖੁਦ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਇੱਥੇ ਆ ਕੇ। ਵਿਸ਼ਾਲ ਹੈ ਅਤੇ ਆ ਸਾਹਮਣੇ ਸਾਰੇ ਸੇਵਾ ਕਰਨੇ, ਸ਼ਾਮ ਦਾ ਟਾਈਮ ਹੈ ਜਿੱਦਾਂ ਮੈਂ ਤੁਹਾਨੂੰ ਦੱਸਿਆ, 6:45 ਦਾ ਟਾਈਮ ਹੋਣਾ ਹੈ। ਅਤੇ ਬਹੁਤ ਹੀ ਜ਼ਿਆਦਾ ਸੇਵਾ ਭਾਵਨਾ, ਮਤਲਬ ਲੋਕਾਂ 'ਚ ਇੱਕ ਅਲੱਗ ਹੀ, ਵੇਖੋ ਸੇਵਾ ਤਾਂ ਸੇਵਾ ਕਿਤੇ ਵੀ, ਹੁਣ ਸਾਨੂੰ ਇੰਨੇ ਵਰਡ ਨਹੀਂ ਹੈ ਕਿ ਕੁਛ ਗਲਤ ਵੀ ਮਤਲਬ ਪ੍ਰੋਨਾਊਂਸੀਏਸ਼ਨ ਨਾ ਹੋ ਜਾਵੇ, ਅਤੇ ਇਸ ਕਰਕੇ ਥੋੜ੍ਹਾ ਜਿਹਾ ਆਪਣੇ ਵਰਡ 'ਤੇ ਵੀ ਮੈਨੂੰ ਧਿਆਨ ਜਿਹਾ ਰੱਖਣਾ ਪੈਂਦਾ ਹੈ। ਅਤੇ ਸੇਵਾ ਤੁਸੀਂ ਵੇਖ ਹੀ ਸਕਦੇ ਹੋ ਲੋਕਾਂ ਦੀ। ਅਤੇ ਇੱਕ ਚੀਜ਼ ਹੋਰ ਹੀ ਮੈਂ ਕੈਪਚਰ ਕਰਨਾ ਭੁੱਲ ਗਿਆ, ਪਹਿਲਾਂ ਮੈਂ ਜਾਂਦਿਆਂ ਕੈਪਚਰ ਕਰਨ ਲੱਗਾ ਹਾਂ, ਫਿਰ ਮੈਂ ਉਹ ਚੀਜ਼ ਨਹੀਂ ਕੀਤੀ। ਇੱਥੇ ਵੇਖੋ ਇੱਕ ਇਨਸਾਨ ਨੇ, ਲੋਕਾਂ ਨੇ ਪਹਿਲਾਂ ਸੋਚਣਾ ਕਿ ਇਹ ਨਾ ਪੈਸੇ ਦੀ ਵਜ੍ਹਾ ਤੋਂ ਇੱਥੇ ਬੈਠੇ ਨੇ, ਮਗਰ ਆ ਇੱਕ ਪ੍ਰੋਪਰ ਇੱਕ ਵੇਖਿਆ ਜਾਏ ਤਾਂ ਮਤਲਬ ਫੁੱਲ ਹੈਂਡੀਕੈਪ ਬੰਦੇ ਮਤਲਬ ਇਨਸਾਨ ਨੇ, ਅਤੇ ਇਹ ਜੋੜਿਆਂ ਦੀ ਸੇਵਾ ਕਰਨ ਦੇ ਨੇ। ਆ ਬੰਦਾ ਇਹਨਾਂ ਨੂੰ ਪੈਸੇ ਦੇਣ ਦਿਆ ਹੀ ਅਤੇ ਇਹ ਹੱਥ ਜੋੜਨ ਦੇ ਹਨ ਕਿ ਨਹੀਂ, ਇਹਨਾਂ ਨੇ ਬੜੀ ਮੁਸ਼ਕਲ ਪੈਸੇ ਲਏ ਹਨ, ਮਗਰ ਇਹ ਇੱਥੇ ਬਹਿ ਕੇ ਜੋੜਿਆਂ ਦੀ ਸੇਵਾ ਕਰਨ ਦੇ ਨੇ ਹੈਂਡੀਕੈਪ ਹੋਣ ਦੇ ਬਾਵਜੂਦ। ਅਤੇ ਉਹ ਮੁੰਡੇ ਨੇ 5-4 ਵਾਰੀ ਬੋਲ ਕੇ ਮਤਲਬ ਉਹ ਹੱਥ ਜੋੜੀ ਜਾਂਦੇ ਹਨ ਕਿ ਨਹੀਂ ਚਾਹੀਦੇ ਨਹੀਂ ਚਾਹੀਦੇ, ਅਤੇ ਉਹਨਾਂ ਨੇ ਫਿਰ ਬਾਅਦ 'ਚੋਂ ਉਹਨੇ ਜ਼ਬਰਦਸਤੀ ਇਹਨਾਂ ਨੂੰ ਪੈਸੇ ਫੜਾਏ। ਹੈਂਡੀਕੈਪ ਹੋਣ ਦੇ ਬਾਵਜੂਦ ਉਹ ਜੋੜਿਆਂ ਦੀ ਸੇਵਾ ਨਿਭਾ ਰਹੇ ਨੇ ਉੱਥੇ, ਜੋੜੇ ਸਾਫ਼ ਕਰਕੇ ਜੀ ਸੇਵਾ ਕਰਨ ਦੇ ਨੇ। ਅਤੇ ਅਸੀਂ ਦਰਸ਼ਨ ਕਰਕੇ ਅਤੇ ਵਾਪਸ ਆ ਗਏ ਹਾਂ, ਹੋਪ ਕਰਦਾ ਸਾਰੇ